पत्रकारी दे सरोकारां बारे दो रोजा कॉन्फ्रेंस दा आरंभ। वर्ड पंजाबी टेलीविजन रेडियो अकैडमी अते पत्रकारिता अते जनसंचार विभाग दुआबा कारज वलों तीजी वर्ड पंजाबी मीडिया कॉन्फ्रेंस दा आयोजन कीता गया, जिस विच डॉक्टर अजय सिंह बराड, वाइस चांसलर गुरु नानक देव यूनिवर्सिटी, डॉक्टर दलजीत सिंह चीमा सिक्ख्या मंत्री बतौर मुख मेहमान, सीनियर पत्रकार चंद्रमोहन बतौर विशेष मेहमान, सतनाम सिंह माणक बतौर मुख वक्ता, दीपक बाली कॉलेज के प्राध्यापक अते विद्यार्थी पुजे। समागम की शुरुआत मुख मेहमाना द्वारा शमा रोशन करके की गई। इस मौके पर आस्ट्रेलिया, न्यूजीलैंड, कनेडा ते देश के वख-वख प्रदेशों तो प्रिंट अते इलैक्ट्रॉनिक मीडिया ते कॉलेजों ते यूनिवर्सिटियां दे खोजकारां ने अपने खोज पत्र पढ़े अते पंजाबी पत्रकारिता दे सरोकार अते जिम्मेवारियां ते चर्चा की। तीसरी कॉन्फ्रेंस है, सब तो पहली कॉन्फ्रेंस खालसा कॉलेज गर्ल्स जलंधर विच हुई सी और पिछले साल दूसरी कॉन्फ्रेंस चंडीगढ़ के कला भवन और तीसरी इस कॉलेज के इस विभाग द्वारा इस सैमीनार हॉल करवाई जा रही है। ये धार्मिकता पंजाब के पंजाबियों की मजबूती लिए काम करे, सो इन सारे पक्षों नूं लै के पंजाबी मीडिया किस तरह का योगदान पा सकता, सो इस तरह की विचार चर्चा करने के लिए अज की जी कॉन्फ्रेंस इतने रखी गई है। बेनती है प्रोफेसर कुलवीर जी के पिछली जी कॉन्फ्रेंस की किताब थी वो डॉक्टर अजाब सिंह बराड जी को भेंट करेंगे प्रोफेसर कुलवीर जी। श्री चंद्रमोहन जी, सब तो पहली गल यह है कि किसी भी कौमीयत की पहचान, किसी भी कौमीयत की होंद, किसी भी कौमीयत के सारे सरोकार जोड़े आदि जबान न जुड़े होंगे और जदों तक तुहाडी जबान सुरक्षित नहीं है, तुहाडी जबान लगातार पुरानिया पीढ़ियां तो नवीं पीढ़ियां तक नहीं जाती, सिक्ख्या प्रशासन के न्याय च उहदा योग स्थान नहीं हैगा, उदों तक जिहड़ी आ पंजाबी पत्रकारी दा जिहड़ा वड्डा सरोकार है उहदी अपनी होंद दा उह बरकरार नहीं रह सकती। असी देश की आजादी तो बाद लगातार संघर्ष करते रहे हैं कि सिक्ख्या प्रशासन के न्याय दे विच पंजाबी नूं योग स्थान मिले, पर इहदे बावजूद भावें 2000 पहला लक्ष्मण सिंह गिल ने जिहड़ा पंजाबी नूं राज दी भाषा करार दित्ता सी, वो तो बाद बहुत सारिया कमियां कमजोरिया से जोड़ा कानून बनया 2008 च यतन करके असी लोगों ने भी यतन किए, होर बहुत सारिया एन जी ओ ने यतन किए, 2008 च एक कानून बनया सोधा कीतिया गई जिदे सिक्ख्या प्रशासन के न्याय से पंजाबी योग स्थान देने लई सरकार ने वादे किए, ये बावजूद भी वह चीज़ लागू नहीं हो सकी। उहदा एक वड्डा कारण है जो मैं समझ आता वो ये आ कि हिंदुस्तान की जिहड़ी अलीट क्लास है वो अजिहा नहीं चाहती। जदों 1947 देश में आजादी मिली तो इतों इंपीरियलिज्म जिहड़ा अंग्रेज साम्राज्यवाद सीगा वह तो इतों चला गया, उन्होंने असी कढ दिता, साडे जिहड़े बजुर्ग सीगे साडे उन्होंने बड़िया कुरबानियां कीतियां और पंजाबियों ने 80वीं सदी कुरबानियां कीतियां, अंग्रेज साम्राज्य नूं हराता वह इतों चला गया, पर भाषाई साम्राज्य जिहड़ा वह कायम रहा अज भी इतने कायम है। एक पिछले दिन PTU च एक गोष्ठी हुई सी, डॉक्टर कुलदीप अग्निहोत्री जिहड़े वाइस प्रेजिडेंट चेयरमैन ने पंजाब स्कूल एजुकेशन बोर्ड के, उन्होंने एक गल कही सी जिहनूं नाल मैं भी सहमत हां, वो कहिंदे हिंदुस्तान च विकास की जिहड़ी सड़क है वह अंग्रेजी ते आधारित है, उत्थे एंट्री मिलती है जिहनूं चंगी अंग्रेजी पढ़नी ते लिखनी बोलनी आउंदी है, और साडे ते एक बड़ा ही बोझ पाया जांदा, बड़ी वड्डी गल सानूं कही जांदी है कि जे अंग्रेजी ना रही तो तुसी दुनिया के देशों नाल जुड़ के नहीं रह सकते, जे अंग्रेजी ना हुई तो तुसी विकास ही नहीं कर सकते। उहदे च गल ये आ कि जदों एक पत्रकार के तौर पर एक चिंतक के तौर पर मैं अंग्रेजी के खिलाफ नहीं, अंग्रेजी साडे बच्चों लिखनी पढ़नी बोलनी चंगी तरह आनी चाहिए, हिंदी भी आनी चाहिए है, दुनिया दी होर जबाना भी आनी चाहिए, पर इस जिहड़ी 125 अरब की आबादी है इहदियां अपनियां जबानां खो के इन्हां ते कोई विदेशी जबान ठोसणी ते देश दा सारा प्रशासन न्याय प्रबंध ते सिक्ख्या दा प्रबंध किसे विदेशी जबान दे लड़ बन देना, इहदे नाल जे इही सिलसिला रहा ते अगले 100 साल भी हिंदुस्तान विकसित राष्ट्र नहीं बन सकता। जे किसे खिते दे लोक सेहतमंद नहीं हैगे,
सेहत सेवावां उन्हां दी पहुंच च नहीं हैगियां तां उह लोक तरक्की नहीं कर सकते, जे कि बीमार लोग तरक्की नहीं कर सकते। साडे जिहड़ा सिख्या जिहड़ा सेहत दा प्रबंध सीगा ਉਹ ਲਗਭਗ ਇੱਥੇ ਜਦੋਂ ਟੈਰਰਿਜ਼ਮ ਆਇਆ ਉਹ ਤੋਂ ਪਹਿਲਾਂ ਠੀਕ ਕੰਮ ਕਰ ਰਿਹਾ ਸੀ। ਟੈਰਰਿਜ਼ਮ ਦੇ ਆਉਣ ਦੇ ਨਾਲ ਸਭ ਤੋਂ ਵੱਧ ਮਾਰ ਪਈ ਆ ਸਿੱਖਿਆ ਅਤੇ ਸਿਹਤ ਸੇਵਾਵਾਂ ਨੂੰ ਪਈ ਆ। ਜੇ ਧਰਤੀ ਹੇਠਲਾ ਪਾਣੀ ਪੀਣ ਲਈ ਸੁਰੱਖਿਅਤ ਨਹੀਂ ਹੈਗਾ, ਸਿੰਚਾਈ ਲਈ ਸੁਰੱਖਿਅਤ ਨਹੀਂ ਹੈ, ਪਸ਼ੂ ਪੰਛੀ ਆ ਜਿਹੜੇ ਦੁਧਾਰੂ ਪਸ਼ੂ ਅਸੀਂ ਪਾਲਦੇ ਹਾਂ ਉਹਨਾਂ ਦੀ ਸਿਹਤ ਲਈ ਉਹ ਠੀਕ ਨਹੀਂ ਹੈਗਾ, ਅਤੇ ਇੱਥੇ ਇਸ ਧਰਤੀ 'ਤੇ ਹਿਊਮਨ ਸਿਵਲਾਈਜੇਸ਼ਨ ਦੀ ਦੇ ਜ਼ਿੰਦਾ ਰਹਿਣ ਦੀ, ਵਿਕਸਿਤ ਰਹਿਣ ਦੀ, ਸਿਹਤਮੰਦ ਰਹਿਣ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਆ ਪੰਜਾਬੀ ਜ਼ਬਾਨ ਦੀ ਹੋਂਦ ਨੂੰ ਬਚਾਉਣਾ, ਇੰਡਸਟਰੀ ਨੂੰ ਚਲਾਉਣਾ ਪਰ ਬਿਹਤਰ ਢੰਗ ਨਾਲ ਚਲਾਉਣਾ, ਐਗਰੋ ਬੇਸਡ ਇੰਡਸਟਰੀ ਨੂੰ ਇੱਥੇ ਜ਼ਿਆਦਾ ਪ੍ਰਮੋਟ ਕਰਨਾ, ਪਰ ਨਾਲ ਨਾਲ ਇੰਡਸਟਰੀ ਵੱਲੋਂ ਹਵਾ ਪਾਣੀ ਦੇ ਪ੍ਰਦੂਸ਼ਣ ਨੂੰ ਰੋਕਣਾ, ਅਤੇ ਇਸੇ ਤਰ੍ਹਾਂ ਐਗਰੀਕਲਚਰ ਨੂੰ ਜਿਹੜਾ ਟੂ ਪੈਟਰਨ ਕਰੋਪ ਤੋਂ ਮਲਟੀ ਪੈਟਰਨ ਕਰੋਪ ਵਾਲੇ ਪਾਸੇ ਲੈ ਕੇ ਜਾਣਾ ਅਤੇ ਉਹਦੇ ਲਈ ਮੰਡੀਕਰਨ ਦਾ ਪ੍ਰਬੰਧ ਕਰਨਾ, ਅਤੇ ਇਹ ਚੀਜ਼ਾਂ ਅਤੇ ਅੱਗੇ ਇਹਨਾਂ ਸਾਰਾ ਕੁਝ ਰੋਟੀ ਰੋਜ਼ੀ ਕਮਾਉਂਦਿਆਂ ਹੋਇਆ ਸਾਨੂੰ ਆਪਣੇ ਇਨਵਾਇਰਮੈਂਟ ਦਾ ਖਿਆਲ ਰੱਖਣਾ, ਇਹ ਅੱਜ ਦੀ ਪੱਤਰਕਾਰੀ ਦੇ ਮੁੱਖ ਸਰੋਕਾਰ ਹੈ। 5000 ਸਾਡਾ ਸਾਲ ਪੁਰਾਣਾ ਸਾਡਾ ਦੇਸ਼ ਹੈ, ਅਸੀਂ ਕਹਿੰਦੇ ਹਾਂ ਸਾਡੀ ਜੀਵਨ ਫਿਲੋਸਫੀ ਹੈ, ਸਾਡੀ ਥਿੰਕਿੰਗ ਹੈ, ਸਾਡੇ ਕੋਲ ਡਿਵੈਲਪਮੈਂਟ ਦਾ ਇੱਕ ਆਪਣਾ ਮਾਡਲ ਹੈ, ਸੋਚ ਹੈ, ਅਸੀਂ ਉਹ ਤੋਂ ਕੰਮ ਲੈ ਕੇ ਕੋਈ ਆਪਣਾ ਲੋਕ ਪੱਖੀ ਅਤੇ ਕੁਦਰਤ ਪੱਖੀ ਮਾਡਲ ਬਣਾਉਣ ਦੀ ਥਾਂ 'ਤੇ ਅਸੀਂ ਅਮਰੀਕਾ ਦੀ ਗੱਡੀ ਚੜ੍ਹ ਕੇ ਕਾਰਪੋਰੇਟ ਡਿਵੈਲਪਮੈਂਟ ਦਾ ਮਾਡਲ ਇੱਥੇ ਲਿਆ ਕੇ 1991 'ਚ ਲਾਗੂ ਕਰਨਾ ਸ਼ੁਰੂ ਕਰਤਾ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੀ ਇਹੀ ਕਰਦੀ ਰਹੀ ਅਤੇ ਨਰਿੰਦਰ ਮੋਦੀ ਦੀ ਸਰਕਾਰ ਵੀ ਬੜੀ ਤੇਜ਼ੀ ਨਾਲ ਇਹੀ ਕਰਨ ਜਾ ਰਹੀ। ਉਹਦੇ ਨਾਲ ਇਸ ਤਰ੍ਹਾਂ ਦੀਆਂ ਸਮੱਸਿਆਵਾਂ, ਵਾਤਾਵਰਨ ਦੀਆਂ ਸਮੱਸਿਆਵਾਂ ਪੈਦਾ ਹੋਣਗੀਆਂ ਅਤੇ ਹੋਰ ਬਹੁਤ ਸਾਰੇ ਮਸਲੇ ਖੜ੍ਹੇ ਹੋਣਗੇ। ਅੱਜ ਵੀ ਸਾਨੂੰ ਪੰਜਾਬੀ ਪੱਤਰਕਾਰੀ ਨੂੰ ਇਸ ਗੱਲ 'ਤੇ ਜ਼ੋਰ ਦੇਣਾ ਚਾਹੀਦਾ ਕਿ ਅਸੀਂ ਜਿਹੜਾ ਇੱਕ ਲੋਕ ਪੱਖੀ ਅਤੇ ਕੁਦਰਤ ਪੱਖੀ ਵਿਕਾਸ ਮਾਡਲ ਦੀ ਸਿਰਜਣਾ ਕਰਨ ਲਈ ਸਰਕਾਰ 'ਤੇ ਜ਼ੋਰ ਦੇਈਏ। ਦੁਨੀਆ ਪ੍ਰਤੀ, ਦੁਨੀਆ ਵੱਲ ਅਸੀਂ ਆਪਣੀਆਂ ਅੱਖਾਂ ਕੰਨ ਖੋਲ੍ਹ ਕੇ ਰੱਖੀਏ, ਜੋ ਕੁਛ ਦੁਨੀਆ 'ਚ ਚੰਗਾ ਹੋ ਰਿਹਾ ਉਹਦਾ ਨੋਟਿਸ ਲਈਏ, ਉਹਨੂੰ ਆਪਣੀਆਂ ਹਾਲਤਾਂ 'ਚ ਲਾਗੂ ਕਰਨ ਦਾ ਯਤਨ ਵੀ ਕਰੀਏ, ਪਰ ਅੰਨੇ ਵਾਹ ਜਿਹੜਾ ਉਹ ਵਿਦੇਸ਼ੀ ਚੀਜ਼ਾਂ ਦੀ, ਵਿਦੇਸ਼ੀ ਵਿਕਾਸ ਮਾਡਲ ਦੀ ਨਕਲ ਨਾ ਕਰੀਏ। ਬਾਹਰ ਦੀ ਜਿਹੜੀ ਪੱਤਰਕਾਰੀ ਹੈ ਉਹਨੂੰ ਥੋੜ੍ਹਾ ਜਿਹਾ ਸੰਤੁਲਨ ਤੋਂ ਕੰਮ ਲੈਣਾ ਚਾਹੀਦਾ। ਅਲਟਰਾ ਰੈਡੀਕਲ ਰਹਿ ਕੇ ਉਹ ਇੱਥੇ ਦੇ ਨਾ ਆਪਣਾ ਕੋਈ ਉਹ ਵਿਕਾਸ ਕਰਦੇ ਆ, ਨਾ ਹੀ ਇੱਥੇ ਦੇ ਪੰਜਾਬ ਦੀ ਕੋਈ ਸੇਵਾ ਕਰ ਪਾਉਂਦੇ ਆ। ਪਹਿਲਾਂ ਉਹ ਲੈਫਟ ਮੂਵਮੈਂਟ ਦੀ ਸਪੋਰਟ ਕਰਦੇ ਰਹੇ, ਉਹ ਤੋਂ ਬਾਅਦ ਜਦੋਂ ਉਹਨਾਂ ਨੇ ਖਾਲਿਸਤਾਨੀ ਮੂਵਮੈਂਟ ਦੀ ਸਪੋਰਟ ਕਰਨੀ ਸ਼ੁਰੂ ਕੀਤੀ ਔਰ ਰਿਸੋਰਸਿਸ ਇੱਥੇ ਵੱਡੀ ਵੱਡੀ ਪੱਧਰ 'ਤੇ ਲਾਏ, ਅਤੇ ਉੱਥੇ ਇੱਥੇ ਜਿਹੜੀ ਆ ਵਾਇਲੈਂਸ ਜਿਹੜੀ ਆ ਹਿੰਦੂ ਅਤੇ ਸਿੱਖ ਦੇ ਦਰਮਿਆਨ ਦੂਰੀ ਜਿਹੜੀ ਆ ਉਹ ਵਧੀ ਆ। ਉਸ ਵੇਲੇ ਮੈਂ ਸਾਰੇ ਵਿਦੇਸ਼ੀ ਅਖਬਾਰ ਰੇਡੀਓ ਟੀ ਵੀ ਚੈਨਲਾਂ ਦੀ ਗੱਲ ਨਹੀਂ ਕਰਦਾ, ਉਹਨਾਂ ਦੀ ਕਰਦਾ ਜਿਹਨਾਂ ਨੇ ਅਜਿਹਾ ਕੀਤਾ। ਆਖਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਸਾਡੀ ਜਿਹੜੀ ਪੰਜਾਬੀ ਪੱਤਰਕਾਰੀ ਆ ਉਹਦਾ ਇੱਕ ਸਰੋਕਾਰ ਇਹ ਵੀ ਹੋਣਾ ਚਾਹੀਦਾ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਦਰਮਿਆਨ ਬਿਹਤਰ ਰਿਸ਼ਤੇ ਅਤੇ ਬਿਹਤਰ ਰਿਲੇਸ਼ਨ ਹੋਣ। ਬਿਨਾਂ ਸ਼ੱਕ ਪਾਕਿਸਤਾਨ ਦੀ ਧਰਤੀ ਤੋਂ, ਪਾਕਿਸਤਾਨ ਦੀ ਫੌਜੀ ਸਥਾਪਤੀ ਵੱਲੋਂ, ਪਾਕਿਸਤਾਨ ਦੀ ਧਰਤੀ 'ਤੇ ਕੰਮ ਕਰਦੇ ਅੱਤਵਾਦੀ ਸੰਗਠਨਾਂ ਵੱਲੋਂ ਹਿੰਦੁਸਤਾਨ ਦੇ ਖਿਲਾਫ ਅਸਿੱਧੀ ਜੰਗ ਜਿਹੜੀ ਆ ਉਹ ਲੜੀ ਜਾ ਰਹੀ ਆ, ਉਹ ਕਸ਼ਮੀਰ ਸਾਤੋਂ ਹਾਸਲ ਕਰਨਾ ਚਾਹੁੰਦੇ ਆ, ਅਤੇ ਇਹਦੇ ਲਈ ਉਹ ਬੜੇ ਢੰਗ ਤਰੀਕੇ ਵਰਤਦੇ ਆ, ਵਾਇਲੈਂਸ ਕਰਦੇ ਰਹਿੰਦੇ ਆ। ਸਾਡਾ ਹਿੰਦੁਸਤਾਨ ਦੇ ਦੀ ਏਕਤਾ ਅਤੇ ਅਖੰਡਤਾ ਪ੍ਰਤੀ ਪੰਜਾਬੀ ਪੱਤਰਕਾਰਾਂ ਨੇ ਹਮੇਸ਼ਾ ਪ੍ਰਤੀਬੱਧਤਾ ਪ੍ਰਗਟ ਕੀਤੀ ਆ ਅਤੇ ਪ੍ਰਗਟ ਕਰਨੀ ਵੀ ਚਾਹੀਦੀ ਆ, ਪਰ ਨਾਲ ਨਾਲ ਸਾਡਾ ਇਹ ਵੀ ਯਤਨ ਹੋਣਾ ਚਾਹੀਦਾ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਦਰਮਿਆਨ ਜਿੰਨੇ ਵੀ ਮਸਲੇ ਆ ਉਹ ਗੱਲਬਾਤ ਅਤੇ ਸ਼ਾਂਤਮਈ ਢੰਗ ਨਾਲ ਹੱਲ ਹੋਣ, ਇੱਕ ਹੋਰ ਜੰਗ ਇਸ ਖਿੱਤੇ 'ਚ ਨਾ ਲੱਗੇ। ਇਹਦੇ ਪ੍ਰਤੀ ਵੀ ਪੰਜਾਬੀ ਪੱਤਰਕਾਰਾਂ ਨੂੰ, ਪੰਜਾਬੀ ਮੀਡੀਆ ਇੰਸਟੀਟਿਊਸ਼ਨ ਨੂੰ ਜਿਹੜਾ ਸਚੇਤ ਰਹਿਣਾ ਚਾਹੀਦਾ। ਪੰਜਾਬੀ ਪੱਤਰਕਾਰਿਤਾ ਨੇ ਪਿਛਲੇ ਕੁਛ ਸਾਲਾਂ ਵਿੱਚ ਬਹੁਤ ਤਰੱਕੀ ਕੀਤੀ ਹੈ ਔਰ ਇਹਦਾ ਜਿਹੜਾ ਯੋਗਦਾਨ ਹੈ, ਮੈਂ ਦੋ ਅਦਾਰਿਆਂ ਨੂੰ ਖਾਸ ਤੌਰ 'ਤੇ ਉਹਨਾਂ ਦੀ ਤਾਰੀਫ ਕਰਨਾ ਚਾਹਾਂ। ਪਹਿਲਾ ਦੂਰਦਰਸ਼ਨ, ਜਲੰਧਰ ਦੂਰਦਰਸ਼ਨ ਨੇ ਪੰਜਾਬੀ ਪੱਤਰਕਾਰਿਤਾ ਨੂੰ ਜਾਂ ਪੰਜਾਬੀ ਨੂੰ ਬੜਾਵਾ ਦੇਣ ਵਾਸਤੇ ਬਹੁਤ ਕੰਮ ਕੀਤਾ। 100 ਤੋਂ ਵੱਧ ਕਿੰਨੇ ਦੇਸ਼ਾਂ ਵਿੱਚ ਇਹਨਾਂ ਦੇ ਪ੍ਰੋਗਰਾਮ ਦੇਖੇ ਜਾਂਦੇ ਨੇ ਔਰ ਜਿਹੜਾ ਜਿਹਨੇ ਜਲੰਧਰ ਦੂਰਦਰਸ਼ਨ ਦੇ ਵਿੱਚ ਤੇ ਪ੍ਰੋਗਰਾਮ ਨਹੀਂ ਦਿੱਤਾ ਉਹਦਾ ਪੰਜਾਬੀ ਪੱਤਰਕਾਰਿਤਾ 'ਚ ਕਿਤੇ ਨਾਮ ਨਹੀਂ ਹੈ। ਇਸ ਕਰਕੇ ਮੈਂ ਜਲੰਧਰ ਦੂਰਦਰਸ਼ਨ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕ ਪਾ ਸਕਦਾ। ਦੂਜਾ ਅਦਾਰਾ, ਚਾਹੇ ਕੁਲਬੀਰ ਸਿੰਘ ਨੇ ਕਿਹਾ ਕਿ ਕਿਸੇ ਦਾ ਨਾਮ ਨਾ ਲਓ, ਦੂਜਾ ਅਦਾਰਾ ਅਜੀਤ। ਅਜੀਤ ਦਾ ਮੈਂ ਜ਼ਿਕਰ ਇਸ ਕਰਕੇ ਕਰਨਾ ਚਾਹੁੰਦਾ ਕਿ ਅਜੀਤ ਨਾਲ
ਦਲਜੀਤ ਕਿਤੇ ਪ੍ਰਤਾਪ ਨਾਲ ਵੀ ਜੁੜਿਆ ਹੋਇਆ ਹੈ ਕਿਉਂਕਿ ਸਰਦਾਰ ਸਾਧੂ ਸਿੰਘ ਹਮਦਰਦ ਨੇ ਲਾਹੌਰ ਵਿੱਚ ਅਜੀਤ ਪ੍ਰਤਾਪ ਅਖਬਾਰ ਵਿੱਚ ਲਿਖੀ ਉਹ ਬਹੁਤ ਉੱਚੇ ਚੱਲ ਗਏ ਔਰ ਅੱਜ ਮੈਨੂੰ ਕਹਿੰਦੇ ਬੜੀ ਖੁਸ਼ੀ ਹੁੰਦੀ ਹੈ ਕਿ ਬਰਜਿੰਦਰ ਸਿੰਘ ਹਮਦਰਦ ਨੇ ਪੰਜਾਬੀ ਪੱਤਰਕਾਰਿਤਾ ਜਾਂ ਕਹੋ ਸਾਰੀ ਪੱਤਰਕਾਰਿਤਾ ਵਿੱਚ ਉਹ ਮਿਆਰ ਕਾਇਮ ਕੀਤਾ ਹੈ ਜਿਹੜੇ ਕਿਸੇ ਵੀ ਹੋਰ ਅਖਬਾਰ ਦਾ ਪੰਜਾਬ 'ਚ ਅਜੀਤ ਦੇ ਦੋ ਪੱਤਰਕਾਰ ਉੱਗੇ ਪੱਤਰਕਾਰ ਇੱਥੇ ਪਹੁੰਚੇ ਨੇ ਮੈਂ ਇਸੇ ਨਾਲ ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਅਜੀਤ ਦੀ ਜਿਹੜੀ ਪੱਤਰਕਾਰਿਤਾ ਹੈ ਉਹਦੇ ਨਾਲ ਸਿਧਾਂਤਿਕ ਮਤਭੇਦ ਹੋ ਸਕਦੇ ਹਨ ਲੇਕਿਨ ਉਹਨਾਂ ਦਾ ਜਿਹੜਾ ਮਿਆਰ ਹੈ ਉਸਦਾ ਮੁਕਾਬਲਾ ਹਿੰਦੀ ਦਾ ਕੋਈ ਅਖਬਾਰ ਨਹੀਂ ਸਭ ਤੋਂ ਜ਼ਰੂਰੀ ਹੈਗਾ ਕਿ ਸਮਾਜ ਨੂੰ ਪ੍ਰਤੀਬੱਧਤਾ ਔਰ ਸਮਾਜ ਪ੍ਰਤੀ ਕੁਛ ਨਾ ਕੁਛ ਕਰਨ ਦੀ ਸਮਾਜ ਨੂੰ ਪਿੱਛੇ ਪਾਸੇ ਲੈ ਕੇ ਜਾਂਦੀ ਇਹ ਭਾਵਨਾ ਹਰ ਪੱਤਰਕਾਰੀ ਦੇ ਕੇ ਬਣਦੀ ਹੈ ਉਹ ਆਦਰਸ਼ ਬਣਨੀ ਚਾਹੀਦੀ ਕਿਉਂਕਿ ਜੇ ਆਦਰਸ਼ ਨਹੀਂ ਬਣਦੀ ਤਾਂ ਅਸੀਂ ਅੱਗੇ ਨਹੀਂ ਜਾਵਾਂਗੇ ਅਤੇ ਮੇਰੇ ਖਿਆਲ 'ਚ ਵੀ ਇਹ ਮਸਲੇ ਵੀ ਅੱਜ ਦੇ ਇਹਨਾਂ ਇਸ ਪਲੇਟਫਾਰਮ ਤੋਂ ਚਲੇ ਜਾਵਾਂਗੇ ਅਤੇ ਮੈਨੂੰ ਹੋਈ ਇਸ ਮਾਮਲੇ ਕਿ ਸਾਡੇ ਦੇਸ਼ ਦਾ ਸਾਡੇ ਨਵੇਂ ਸਕੂਲ ਸਾਰੇ ਉਹ ਚੰਗੀ ਭਾਵਨਾ ਲੈ ਕੇ ਜਾਵਾਂਗੇ ਥੈਂਕ ਯੂ ਵੈਰੀ ਮਚ ਅੱਜ ਸਭ ਕੀ ਚੀਜ਼ਾਂ ਗਲੋਬਲ ਹੋ ਰਹੀ ਹੈ सो स्पेशली जो यहाँ पे यंगर जनरेशन प्रेजेंट है स्टूडेंट प्रेजेंट है लेट इस नॉट रिस्ट्रिक्ट देम टू बी ओनली फॉर एनी पर्टिकुलर लैंग्वेज देयर फ्यूचर देयर करियर इज ऑफ अटमोस्ट इम्पॉर्टेंट दे आर हियर एंड इन फ्यूचर आल्सो let us hope about their future and career I have been invited to give some brief technical description of DD Punjabi channel now doordarshan kendra jalandhar technical wing engineering wing responsibility it is to send the content of journalism to send the production content to your houses to door to door patrakarta ki jehdi ek positivity hai yani ke keh sakde hain कि जिहड़ा एक जुम्मेवारी सी वो सब तो पहला आई सीगी जदों साडा आज़ादी का संघर्ष चल रहा सी साडा प्रिंट मीडिया ने उदों बहुत अच्छा काम किया और अक्सर जदों पुरानी गल हुंदी ते शहीद आजम सरदार भगत सिंह उन्हां दा रोल और पत्रकारिता दे फील्ड दे विच वी जिन्ना उन्हां ने काम किया उन्हां दे साथियां ने जिन्ना काम किया वो एक लहर दे रूप विच लोगों के सामने आए उसले लोगों को जागरूक करने की लोड़ सी कि इस लहर शामिल हो क्योंकि आज़ादी हासिल करना कोई छोटा जिहा काम नहीं सीगा बहुत वड्डा काम सीगा और अगर आज़ादी के संघर्ष च असी कामयाब हुए तो उहदे च असी पत्रकारिता का जिहड़ा रोल है उहनू भुला नहीं सकते वो एक ऐसी मुहिम जिहड़ी है जिहने सानू कामयाब किया और अज दे युग दे विच वी बहुत सारा काम है जिहड़ा पत्रकारिता ਦੀ ਜ਼ਿੰਮੇਵਾਰੀਆਂ ਦੇ ਨਾਲ ਨਿਭਾਇਆ ਜਾਂਦਾ ਹੈ ਔਰ ਉਹਦੇ 'ਚ ਪੋਜ਼ਿਟਿਵਿਟੀ ਹੈ ਔਰ ਸਾਰੇ ਮਿਲ ਕੇ ਕੰਮ ਕਰਦੇ ਔਰ ਇੱਕ ਜ਼ਿੰਮੇਵਾਰੀ ਨਾਲ ਕੰਮ ਕਰਦੇ ਉਹਦੀ ਵੱਡੀ ਐਗਜ਼ਾਮਪਲ ਸਾਡੇ ਸਾਹਮਣੇ ਉਦੋਂ ਆਈ ਜਦੋਂ ਦਿੱਲੀ ਦੇ ਵਿੱਚ ਇੱਕ ਰੇਪ ਕੇਸ ਹੋਇਆ ਸੀਗਾ ਅਤੇ ਸਾਰਾ ਦੇਸ਼ ਉੱਠ ਕੇ ਅੱਗੇ ਆਇਆ ਸੀਗਾ ਔਰ ਮੀਡੀਆ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸੀ ਅੱਜ ਵੀ ਸਾਡੇ ਜਿੱਥੇ ਕਮਿਊਨਲ ਹਾਰਮੋਨੀ ਜਾਂ ਨੈਸ਼ਨਲ ਇੰਟੈਗਰੇਸ਼ਨ ਦੀ ਗੱਲ ਆਉਂਦੀ ਹੈ ਦੇਸ਼ ਭਗਤੀ ਕੌਮੀ ਏਕਤਾ ਦੀ ਗੱਲ ਆਉਂਦੀ ਹੈ ਅਤੇ ਮੀਡੀਆ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਆਉਂਦਾ ਹੈ ਮੈਂ ਤੁਹਾਨੂੰ ਇੱਕ ਗੱਲ ਜਰਨਲਿਸਟ ਬਣਨਾ ਯੂ ਸ਼ੁੱਡ ਬੀ ਨੌਲੇਜੇਬਲ ਯੂ ਸ਼ੁੱਡ ਬੀ ਏਬਲ ਟੂ ਡਿਫਰੈਂਸ਼ੀਏਟ ਵਟ ਗੁੱਡ ਐਂਡ ਵਟ ਬੈਡ ਜੇ ਤੁਸੀਂ ਨੇਸ਼ਨ ਦਾ ਸਰਵ ਕਰਨਾ ਹੈ ਜਿਹੜੀ ਬੈਡ ਨਿਊਜ਼ ਹੈ ਡੋਂਟ ਪ੍ਰਿੰਟ
ਤੁਸੀਂ ਲੋਕਾਂ ਦਾ ਮਾਇੰਡ ਦੀ ਪ੍ਰੋਗਰਾਮਿੰਗ ਕਰਦੇ ਹੋ, ਜੇ ਤੁਹਾਡੇ ਕੋਲ ਕੰਪਿਊਟਰ ਹੈ ਉਹਦੀ ਪ੍ਰੋਗਰਾਮਿੰਗ ਕਰਦੇ ਹੋ, ਪ੍ਰੋਗਰਾਮ ਜੋ ਬਣਾਉਂਦੇ ਹੋ ਉਹੋ ਜਿਹੇ ਦਰਜ ਕਰਦੇ ਹੋ। ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਦੇ ਆਰ ਡੂਇੰਗ ਦੀ ਪ੍ਰੋਗਰਾਮਿੰਗ ਆਫ ਮਾਇੰਡਸ ਆਫ ਯੰਗ ਪੀਪਲ। ਉਸੇ ਤਰ੍ਹਾਂ ਉਹ ਸੋਚਣਗੇ ਜਿਵੇਂ ਉਹਨਾਂ ਦੀ ਪ੍ਰੋਗਰਾਮਿੰਗ। ਇੱਕ ਗੱਲ ਮੈਂ ਤੁਹਾਨੂੰ ਪੰਜਾਬੀ ਮੀਡੀਆ ਬਾਰੇ ਗੱਲ ਕਰ ਰਹੇ, ਸਾਰੀ ਦੁਨੀਆ 'ਚ ਉਹ ਨੇਸ਼ਨ ਦੀ ਲੈਂਗੁਏਜ ਕਲਚਰ ਤਰੱਕੀ ਕਰਦੇ ਜਿਹੜੇ ਇਕਨੋਮਿਕਲੀ ਡਿਵੈਲਪ ਕਰਦੇ। ਹਰ ਕੰਟਰੀ ਦੀ ਇਕਨੋਮਿਕ ਡਿਵੈਲਪਮੈਂਟ, ਸੈਂਟੀਫਿਕ ਡਿਵੈਲਪਮੈਂਟ, ਟੈਕਨੋਲੋਜੀਕਲ ਸੈਕਿੰਡ ਵਰਲਡ ਵਾਰ ਤੋਂ ਪਹਿਲਾਂ ਅੰਗਰੇਜ਼ੀ ਡੋਮੀਨੈਂਟ ਲੈਂਗੁਏਜ ਨਹੀਂ ਸੀ। ਜਦੋਂ ਅਮੈਰੀਕਾ ਡੋਮੀਨੈਂਟ ਸੈਂਟਰ ਬਣਿਆ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਡਿਫੈਂਸ, ਉਹਦੇ ਨਾਲ ਹੀ ਮੈਕਡਾਵਲ ਦਾ ਬੜਾਵਾ ਹੋ ਗਿਆ। ਕੋਈ ਮਾੜਾ ਹੋਵੇ ਜਾਂ ਚੰਗਾ ਹੋਵੇ, ਹਰ ਸੈਂਟਰ 'ਚ, ਹਰ ਰੋਡ 'ਤੇ ਮੈਕਡਾਵਲ, ਮੈਕਡੋਨਲਡ ਨਾਟ ਮੈਕਡਾਵਲ ਸੋਰੀ ਮੈਕਡੋਨਲਡ ਆ ਗਿਆ। ਇਹ ਵੀ ਇੱਕ ਅਮੈਰੀਕਨ ਕਲਚਰ ਨਾਲ ਜੁੜਿਆ, ਅਮੈਰੀਕਨ ਪ੍ਰੋਗਰੈਸ ਨਾਲ ਜੁੜਿਆ ਹੋਇਆ। ਹਰ ਲੜਕਾ ਲੜਕੀ ਸੋਚਦੇ ਵੀ ਸ਼ਾਇਦ ਅਸੀਂ ਅੰਗਰੇਜ਼ ਹੀ ਬਣ ਜਾਵਾਂਗੇ ਜੇ ਅਸੀਂ ਇਸ ਰੈਸਟੋਰੈਂਟ ਦਾ। ਇਸ ਲਈ ਜੇ ਅਸੀਂ ਪੰਜਾਬੀ ਦੀ, ਪੰਜਾਬੀ ਮੀਡੀਆ ਦੀ ਪ੍ਰੋਗਰੈਸ ਕਰਨੀ ਹੈ ਤਾਂ ਸਾਨੂੰ ਸੈਂਟੀਫਿਕ ਡਿਵੈਲਪਮੈਂਟ, ਇਕਨੋਮਿਕ ਡਿਵੈਲਪਮੈਂਟ, ਟੈਕਨੋਲੋਜੀਕਲ ਡਿਵੈਲਪਮੈਂਟ ਕਰਨੀ। ਸਾਡੇ ਬੱਚੇ ਇਹਨਾਂ ਸਾਰੀ ਡੈਲੀਬਰੇਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਅੱਛੀਆਂ ਗੱਲਾਂ ਨੂੰ ਸਿੱਖ ਕੇ ਉਹਨਾਂ ਨੂੰ ਵੀ ਅਡੋਪਟ ਕਰਨਗੇ। ਕਿਉਂਕਿ ਮੈਂ ਇਹ ਸਮਝਦਾ ਹਾਂ ਕਿ ਮੀਡੀਆ ਕੰਟਰੋਲਸ ਦਾ ਮਾਇੰਡਸ ਆਫ ਦਾ ਮਾਸਿਕ, ਤੋ ਮੀਡੀਆ ਦਾ ਮਤਲਬ ਅੱਛੇ ਸੰਸਕਾਰ ਲੈਣਾ ਜਿਹੜਾ ਹੈਗਾ ਉਹੀ ਹੋਣਾ ਚਾਹੀਦਾ। ਕਿਉਂਕਿ ਮੀਡੀਆ 'ਚ ਇਹ ਪਾਵਰ ਹੈ ਕਿ ਇਹ ਇਨੋਸੈਂਟ ਨੂੰ ਗਿਲਟੀ ਔਰ ਗਿਲਟੀ ਨੂੰ ਇਨੋਸੈਂਟ ਸਾਬਿਤ ਕਰ ਸਕਦਾ ਹੈ। ਪਰ ਇੱਥੇ ਕਾਫੀ ਗੱਲਾਂ ਬਾਤਾਂ ਹੋਈਆਂ ਵੀ ਹੈ ਕਿ ਵੀ ਸ਼ੁੱਡ ਸਟੈਂਡ ਅਪਰਾਈਟ ਐਂਡ ਵੀ ਸ਼ੁੱਡ ਕੀਪ ਅਵਰ ਵਰਚੂਸ ਇੰਟੈਕਟ ਔਰ ਅੱਛੇ ਕੰਮ ਕਰਦੇ ਹੋਏ ਸਾਨੂੰ ਅੱਗੇ ਵੜਨਾ ਚਾਹੀਦਾ ਹੈ, ਤਦ ਹੀ ਸਾਡੇ ਇਸ ਪੰਜਾਬੀ ਵਰਲਡ ਕਾਨਫਰੰਸ ਦਾ ਮਕਸਦ ਜਿਹੜਾ ਉਹ ਪੂਰਾ ਹੋ ਸਕਦਾ ਹੈ। ਮੈਂ ਸਾਰੇ ਪਰਵਤੇ ਸੱਜਣਾਂ ਦਾ ਇੱਥੇ ਪਧਾਰਨ 'ਤੇ ਬਹੁਤ ਬਹੁਤ ਆਭਾਰ ਵਿਅਕਤ ਕਰਦਾ। ਐਂਟਰਟੇਨਮੈਂਟ ਇਨਫੋਰਮੇਸ਼ਨ ਨੂੰ ਡਿਸਟੋਰਟ ਕਰ ਰਹੀ ਹੈ, ਸਹੀ ਸੂਚਨਾ ਨੂੰ ਸਹੀ ਸੰਦਰਭ ਵਿੱਚ ਗ੍ਰਹਿਣ ਕਰਨ ਦੀ ਮਾਨਵੀ ਸ਼ਕਤੀ ਨੂੰ ਵੀ ਡਿਸਟੋਰਟ ਕੀਤਾ ਜਾ ਰਿਹਾ ਹੈ। ਦਰਸ਼ਕਾਂ ਵਿੱਚ ਸੈਂਟੀਫਿਕ ਟੈਂਪਰਮੈਂਟ, ਵਿਗਿਆਨਿਕ ਸੋਚ ਨੂੰ ਉਭਾਰਨ ਦਾ ਸੰਕਲਪ ਵੀ ਡਿਸਟੋਰਟ ਕੀਤਾ ਜਾ ਰਿਹਾ ਹੈ। ਸਾਡਾ ਭਾਰਤ ਬਹੁਤ ਸੱਭਿਆਚਾਰਾਂ, ਬਹੁਤ ਭਾਸ਼ਾਵਾਂ ਅਤੇ ਬਹੁਤ ਕੌਮੀਅਤਾਂ ਵਾਲਾ ਦੇਸ਼ ਹੈ। ਇੱਥੇ ਵੱਖ ਵੱਖ ਧਰਮਾਂ, ਧੜਿਆਂ, ਜਾਤਾਂ, ਨਸਲਾਂ ਵਾਲੇ ਲਗਭਗ 1.25 ਅਰਬ ਲੋਕ ਰਹਿੰਦੇ ਹਨ, ਜਿਨ੍ਹਾਂ ਦੇ ਹਿੱਤ ਆਪਸ ਵਿੱਚ ਮੇਲ ਨਹੀਂ ਖਾਂਦੇ। ਇਹ ਅੱਗੋਂ ਘਿਰੇ ਹੋਏ ਹਨ ਵੱਖ ਵੱਖ ਰੰਗਾਂ ਵਾਲੇ ਛੋਟੇ ਛੋਟੇ ਦੇਸ਼ਾਂ ਵਿਚਕਾਰ ਮੰਡੀ ਦੀ ਹੁਕਮਰੀ ਦੇ ਰੋਜ਼ ਜੁੱਟਣ ਨਾਲ ਜੂਝ ਰਹੇ ਇਸ ਦੇਸ਼ ਦੇ ਵੱਖ ਵੱਖ ਹਿੱਸੇ ਆਪਣੀ ਭਾਸ਼ਾ, ਆਪਣੇ ਸੱਭਿਆਚਾਰ ਅਤੇ ਆਪਣੇ ਭਵਿੱਖ ਬਾਰੇ ਜਾਗਰੂਕ ਹੋ ਰਹੇ ਹਨ। ਪਰ ਇਸ ਜਾਗਰੂਕਤਾ ਦੀ ਦਿਸ਼ਾ ਆਪਸੀ ਸਦਭਾਵਨਾ ਵੱਲ ਹੋਣ ਦੀ ਬਜਾਏ ਆਪਸੀ ਤਣਾਅ ਅਤੇ ਹਿੰਸਾ ਵੱਲੋਂ ਵਧਾਈ ਜਾ ਰਹੀ ਹੈ। ਇਸ ਦਿਸ਼ਾ ਨੂੰ ਸਹੀ ਪਾਸੇ ਲਿਜਾਣ ਲਈ ਮੀਡੀਆ ਨੂੰ ਸਹੀ ਸੂਚਨਾ ਅਤੇ ਸਹੀ ਪ੍ਰੋਗਰਾਮ ਬਣਾਉਣੇ ਅਤੇ ਦਿਖਾਉਣੇ ਚਾਹੀਦੇ ਹਨ। ਬੱਚਿਆਂ ਨੂੰ ਦੇਖ ਕੇ ਮੈਨੂੰ ਇਹ ਚੀਜ਼ ਯਾਦ ਆ ਰਹੀ ਹੈ ਕਿ ਜਦੋਂ ਮੈਂ ਸਟੂਡੈਂਟ ਸੀ ਤਾਂ ਮੈਂ ਹਰ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਜ਼ਰੂਰ ਕਰਦਾ ਸੀ, ਚਾਹੇ ਮੈਨੂੰ ਉਹਦੇ ਵਿੱਚ ਕੋਈ ਇੰਟਰਸਟ ਸੀ ਚਾਹੇ ਨਹੀਂ ਸੀ, ਪਰ ਮੈਂ ਕੋਸ਼ਿਸ਼ ਕਰਦਾ ਸੀ ਕਿ ਮੈਂ ਉਸ ਐਕਟੀਵਿਟੀ ਦੇ ਵਿੱਚ ਹਿੱਸਾ ਜ਼ਰੂਰ ਲਵਾਂ। ਅਤੇ ਅੱਜ ਦੇ ਦਿਨ ਮੈਂ ਇਸ ਕਰਕੇ ਬੱਚਿਆਂ ਨੂੰ, ਖਾਸ ਕਰਕੇ ਤੁਸੀਂ ਜਰਨਲਿਜ਼ਮ ਡਿਪਾਰਟਮੈਂਟ ਦੇ ਵਿਦਿਆਰਥੀ ਹੋ ਅਤੇ ਜਰਨਲਿਜ਼ਮ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਤਾਂ ਤੁਹਾਨੂੰ ਹਰ ਚੀਜ਼ ਦੀ ਨੌਲੇਜ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਜਿਵੇਂ ਵਾਈਸ ਚਾਂਸਲਰ ਸਾਹਿਬ ਹੁਣੇ ਬੋਲ ਕੇ ਗਏ ਸੀਗੇ ਕਿ ਨੌਲੇਜ, ਜਰਨਲਿਜ਼ਮ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਆਪਾਂ ਜਰਨਲਿਜ਼ਮ ਕਰਨਾ ਅਤੇ ਐਵੇਂ ਚੱਲਦੇ ਫਿਰਦੇ ਕੋਈ ਖਬਰ ਲਾ ਦਈਏ ਉਹਦਾ ਕੋਈ ਫਾਇਦਾ ਨਹੀਂ। ਖਬਰ ਲਾਉਣੀ ਹੈ ਤਾਂ ਉਹ ਖਬਰ ਲਾਓ ਜਿਹਦੀ ਕੋਈ ਵੈਲਿਊ ਹੈਗੀ ਹੈ, ਜਿਹਦਾ ਕੋਈ ਅਸੀਂ ਸਮਾਜ ਨੂੰ ਵੀ ਦੇ ਸਕਦੇ ਹਾਂ। ਪੱਤਰਕਾਰੀ ਦੀ ਜਦੋਂ ਮੈਂ ਗੱਲ ਕਰਦਾ ਤਾਂ ਹਮੇਸ਼ਾ ਮੇਰੇ ਮਨ ਦੇ ਵਿੱਚ ਉਹਨਾਂ ਲੋਕਾਂ ਪ੍ਰਤੀ ਸਤਿਕਾਰ ਪੈਦਾ ਹੁੰਦਾ ਜਿਨ੍ਹਾਂ ਨੇ ਅੱਜ ਤੋਂ ਕੁਛ ਦਹਾਕੇ ਪਹਿਲਾਂ ਬਹੁਤ ਮਿਹਨਤ ਕਰਕੇ ਅਤੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਮਾਪੇ ਬਣ, ਕਿਉਂਕਿ ਪੰਜਾਬੀ ਦੀਆਂ ਜਿਹੜੀਆਂ ਅੱਜ ਅਸੀਂ ਅਖਬਾਰਾਂ
ਸਾਡੇ ਸਾਹਮਣੇ ਹੈ ਜਿਨ੍ਹਾਂ ਦੀ ਗਿਣਤੀ ਅੱਜ ਲੱਖਾਂ ਦੇ ਵਿੱਚ ਹੈ। ਇਹ ਬਹੁਤ ਛੋਟੇ ਛੋਟੇ ਅਦਾਰਿਆਂ ਤੋਂ ਕਿਸੇ ਸਮੇਂ ਵੱਡੀਆਂ ਸ਼ਖਸੀਅਤਾਂ ਨੇ ਮਿਹਨਤ ਕਰਕੇ ਸ਼ੁਰੂ ਕੀਤੇ ਸੀ ਅਤੇ ਉਹਨਾਂ ਨੇ ਆਪਣੀ ਲਗਨ ਦੇ ਨਾਲ ਮਿਹਨਤ ਦੇ ਨਾਲ ਔਰ ਪੰਜਾਬੀਅਤ ਦੇ ਨਾਲ ਜਿਹੜੀ ਉਹਨਾਂ ਦੀ ਕਮਿਟਮੈਂਟ ਸੀ ਉਹਦੇ ਸਦਕਾ ਅੱਜ ਇਹਨਾਂ ਅਖਬਾਰਾਂ ਨੂੰ ਇਸ ਰੁਤਬੇ ਦੇ ਉੱਤੇ ਪਹੁੰਚਾਇਆ ਕਿ ਅੱਜ ਦੁਨੀਆ ਦੇ ਵਿੱਚ ਪੰਜਾਬੀ ਦੀਆਂ ਸਾਡੀਆਂ ਬਹੁਤ ਸਾਰੀਆਂ ਅਖਬਾਰਾਂ ਜਿਹੜੀਆਂ ਨੇ ਉਹ ਪ੍ਰਵਾਨਿਤ ਨੇ। ਇੱਕ ਕਹਾਵਤ ਹੈ ਕਿ ਆਲੂ ਅਤੇ ਪੰਜਾਬੀ ਦੁਨੀਆ 'ਚ ਕਿਤੇ ਚਲੇ ਜਾਓ ਉੱਥੇ ਹੀ ਮਿਲਦੇ ਨੇ। ਇਸ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਆ, ਲੇਕਿਨ ਖੁਸ਼ੀ ਮੈਨੂੰ ਇਸ ਗੱਲ ਦੀ ਹੁੰਦੀ ਹੈ ਕਿ ਜਿੱਥੇ ਵੀ ਗਏ ਆ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਜਿੱਥੇ ਆਪਣਾ ਸਥਾਨ ਬਣਾਇਆ, ਜਿੱਥੇ ਉੱਥੋਂ ਦੇ ਦੇਸ਼ਾਂ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉੱਥੇ ਨਾਲ ਦੀ ਨਾਲ ਜਾ ਕੇ ਉਹਨਾਂ ਨੇ ਪੰਜਾਬੀ ਦੀਆਂ ਅਖਬਾਰਾਂ, ਰੇਡੀਓ ਚੈਨਲ, ਟੈਲੀਵਿਜ਼ਨ ਚੈਨਲ ਉਹ ਵੀ ਜਿਹੜੇ ਜਾ ਕੇ ਆਪਣੀ ਮਿਹਨਤ ਦੇ ਨਾਲ ਸਥਾਪਿਤ ਕੀਤੇ ਆ, ਜਿਹੜੇ ਕਿ ਪੰਜਾਬੀ ਮਾਂ ਬੋਲੀ ਵਾਸਤੇ ਵੀ ਬਹੁਤ ਜ਼ਰੂਰੀ ਨੇ। ਔਰ ਜਿਹੜੀ ਸਾਡੀ ਪੀੜ੍ਹੀ ਨਵੀਂ ਜਨਰੇਸ਼ਨ ਵਿਦੇਸ਼ਾਂ ਵਿੱਚ ਬੈਠੀ ਹੈ ਉਹਨੂੰ ਆਪਣੀ ਧਰਤੀ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੋੜਨ ਵਾਸਤੇ ਵੀ ਬਹੁਤ ਜ਼ਰੂਰੀ ਹੈ। ਇੱਕ ਯੂਨੀਵਰਸਲ ਇਹੋ ਜਿਹਾ ਕੋਈ ਸਿਸਟਮ ਸਾਨੂੰ ਰਲ ਕੇ ਜਿਹੜਾ ਯੂਨੀਵਰਸਿਟੀਆਂ ਨੂੰ ਵੀ ਔਰ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਪੰਜਾਬੀ ਪੱਤਰਕਾਰ ਸਾਰਿਆਂ ਨੂੰ ਰਲ ਕੇ ਹਿੰਮਤ ਕਰਨੀ ਚਾਹੀਦੀ ਹੈ, ਕਿਉਂਕਿ ਜਿੰਨੀ ਦੇਰ ਤੱਕ ਉਹ ਨਾ ਬਣ ਸਕਿਆ ਉਨੀ ਦੇਰ ਤੱਕ ਇਸ ਲੈਂਗੁਏਜ ਨੂੰ ਅੱਗੇ ਵਿਦੇਸ਼ਾਂ ਦੇ ਵਿੱਚ ਕੈਰੀ ਕਰਨਾ, ਨਵੀਂ ਜਨਰੇਸ਼ਨ ਤੱਕ ਕੈਰੀ ਕਰਨਾ ਉਹ ਬਹੁਤ ਮੁਸ਼ਕਲ। ਸਾਰੇ ਜਿਹੜੇ ਸਾਹਮਣੇ ਮੇਰੇ ਬੈਠੇ ਆ ਆਉਣ ਵਾਲੇ ਜਰਨਲਿਸਟ, ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਬੇਟਾ ਮਿਹਨਤ ਕਰਨੀ ਸਿੱਖੋ। ਅੱਜ ਕੰਪੀਟੀਸ਼ਨ ਬਹੁਤ ਵੱਡਾ ਹੋ ਗਿਆ, ਜਰਨਲਿਜ਼ਮ ਦੇ ਵਿੱਚ ਵੀ ਕੰਪੀਟੀਸ਼ਨ ਹੁਣ ਬਹੁਤ ਵੱਡਾ ਹੋ ਗਿਆ, ਔਰ ਖਾਸ ਤੌਰ 'ਤੇ ਜਿਹੜੇ ਪੰਜਾਬੀ ਪੱਤਰਕਾਰੀ ਦੇ ਨਾਲ ਸੰਬੰਧ ਰੱਖਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬੀ ਤਾਂ ਤੁਸੀਂ ਸਿੱਖੋ ਹੀ ਸਿੱਖੋ, ਉਹਦੇ 'ਤੇ ਤੁਹਾਡਾ ਜਿਹੜੀ ਹੈ ਕਮਾਂਡ ਹੋਣੀ ਚਾਹੀਦੀ ਹੈ, ਲੇਕਿਨ ਪੰਜਾਬੀ ਦੇ ਜਰਨਲਿਸਟ ਨੂੰ ਬਾਕੀ ਭਾਸ਼ਾਵਾਂ ਦੀ ਜਾਣਕਾਰੀ ਵੀ ਜ਼ਰੂਰ ਹੋਣੀ ਚਾਹੀਦੀ। ਅੱਜ ਜਿਹੜੀ ਤੀਸਰੀ ਵਿਸ਼ਵ ਪੰਜਾਬੀ ਮੀਡੀਆ ਕਾਨਫਰੰਸ ਦਾ ਉਦਘਾਟਨ ਸੈਸ਼ਨ ਜਿਹੜਾ ਇੱਥੇ ਲਗਾਇਆ ਗਿਆ, ਔਰ ਇਹ ਜਿਹੜੀ ਕਾਨਫਰੰਸ ਆ ਇਹਦੇ ਵਿੱਚ ਦੁਨੀਆ ਦੇ ਵੱਖ ਵੱਖ ਦੇਸ਼ਾਂ ਤੋਂ ਪੰਜਾਬੀ ਪੱਤਰਕਾਰੀ ਨਾਲ, ਚਾਹੇ ਉਹ ਇਲੈਕਟ੍ਰੋਨਿਕਸ ਆ ਚਾਹੇ ਉਹ ਪ੍ਰਿੰਟ ਆ, ਉਹਦੇ ਨਾਲ ਜੁੜੇ ਪੱਤਰਕਾਰਾਂ ਨੇ, ਲੋਕਾਂ ਨੇ ਇਹਦੇ ਵਿੱਚ ਆਪਣਾ ਕੰਟਰੀਬਿਊਸ਼ਨ ਕੀਤੀ ਹੈ, ਇਹਦੇ ਵਿੱਚ ਆ ਕੇ ਬੋਲੇ ਨੇ, ਵਿਚਾਰ ਦਿੱਤੇ ਨੇ, ਔਰ ਮੁੱਖ ਮਹਿਮਾਨ ਦੇ ਤੌਰ 'ਤੇ ਸਰਦਾਰ ਅਜਾਇਬ ਸਿੰਘ ਬਰਾੜ ਜਿਹੜੇ ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਇਸ ਤੋਂ ਇਲਾਵਾ ਓਮ ਕੌਰੀ ਦਲ ਸ਼ਰਮਾ ਜੀ ਡਿਪਟੀ ਡਾਇਰੈਕਟਰ ਜਨਰਲ ਦੂਰਦਰਸ਼ਨ, ਔਰ ਸਤਨਾਮ ਮਾਣਕ ਜੀ ਜਿਹੜੇ ਅਦਾਰਾ ਅਜੀਤ ਦੇ ਕਾਰਜਕਾਰੀ ਸੰਪਾਦਕ ਨੇ। ਸੋ ਇਹਨਾਂ ਸਾਰਿਆਂ ਵਿਦਵਾਨਾਂ ਦੇ ਬੜਮੁੱਲੇ ਵਿਚਾਰਾਂ ਦੇ ਨਾਲ ਇਸ ਕਾਨਫਰੰਸ ਵਿੱਚ ਪੰਜਾਬੀ ਪੱਤਰਕਾਰੀ ਦੀ ਦਸ਼ਾ ਔਰ ਦਿਸ਼ਾ ਦੇ ਨਾਲ ਨਾਲ ਪੰਜਾਬੀ ਪੱਤਰਕਾਰੀ ਦੇ ਲਈ ਕਿਹੜੇ ਅਹਿਮ ਸਰੋਕਾਰ ਆਉਣੇ ਚਾਹੀਦੇ ਇਹਦੇ ਬਾਰੇ ਵਿਚਾਰ ਚਰਚਾ ਕੀਤੀ ਆ। ਨਿਰਸੰਦੇਹ ਇਹ ਕਾਨਫਰੰਸ ਜਿਹੜੀ ਆ ਇੰਟਰਨੈਸ਼ਨਲ ਕਾਨਫਰੰਸ ਬਣੀ ਆ, ਔਰ ਇਹਦੇ ਕਾਨਫਰੰਸ ਦੇ ਹੋਣ ਨਾਲ ਪੰਜਾਬੀ ਪੱਤਰਕਾਰੀ ਦੇ ਵਿਕਾਸ ਵਿੱਚ ਇੱਕ ਅਹਿਮ ਯੋਗਦਾਨ ਪਏਗਾ। ਅੱਜ ਜਿਹੜਾ ਸਾਡੇ ਕੋਲ ਦੁਆਬਾ ਕਾਲਜ ਦੇ ਵਿੱਚ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਮਹਿਮਾਨ ਆਏ ਹੋਏ ਨੇ ਜੋ ਕਿ ਸਾਨੂੰ ਪੰਜਾਬੀ ਕਲਚਰ ਦੇ ਬਾਰੇ, ਪੰਜਾਬੀ ਮੀਡੀਆ ਦੇ ਨਾਲ ਬਹੁਤ ਸਾਰੀ ਜਾਣਕਾਰੀ ਦੇ ਰਹੇ ਨੇ। ਇਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਇਹ ਪੰਜਾਬੀ ਮੀਡੀਆ ਦੇ ਲਈ ਬਹੁਤ ਹੀ ਮਾਣ ਵਾਲੀ ਅਤੇ ਫਖਰ ਵਾਲੀ ਗੱਲ ਹੈ ਕਿ ਜੇਕਰ ਅਸੀਂ ਆਪਣੀ ਪੰਜਾਬੀ ਮੀਡੀਆ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਇਹਦੇ ਲਈ ਸਾਨੂੰ ਇਹੋ ਜਿਹੇ ਕਾਨਫਰੰਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਅੱਜ ਉਹ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਵਿਸ਼ਿਆਂ ਦੇ ਨਾਲ ਸੰਬੰਧਿਤ ਸਾਨੂੰ ਜਾਣਕਾਰੀ ਮਿਲ ਰਹੀ ਹੈ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਲਈ ਪੰਜਾਬੀ ਮੀਡੀਆ ਨੂੰ ਉੱਪਰ ਲਿਜਾਣ ਦੇ ਲਈ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ ਜੋ ਕਿ ਇਹਨਾਂ ਦੇ ਦੁਆਰਾ ਕੀਤਾ ਹੋਇਆ ਉਪਰਾਲਾ ਜੋ ਕਿ ਬਹੁਤ ਵਧੀਆ ਹੈ। ਜਿਹੜੀ ਅਸੀਂ ਇਹ ਤੀਸਰੀ ਵਿਸ਼ਵ ਪੰਜਾਬੀ ਮੀਡੀਆ ਕਾਨਫਰੰਸ ਆਪਣੇ ਕਾਲਜ ਦੁਆਬਾ ਕਾਲਜ 'ਚ ਕਰਾ ਰਹੇ ਹਾਂ, ਖਾਸ ਕਰਕੇ ਜਨ ਸੰਚਾਰ ਪੱਤਰਕਾਰ ਵਿਭਾਗ ਦੇ ਨਾਲ, ਉਸਦਾ ਜਿਹੜਾ ਮੇਨ ਮੁੱਖ ਮੰਤਵ ਸੀਗਾ ਉਹ ਇਹੀ ਹੈ ਕਿ ਬੱਚੇ ਜਿਹੜੇ ਸਾਡੇ ਵਿਦਿਆਰਥੀ ਆ ਉਹ ਅਜੋਕੇ ਇਸ ਵੇਲੇ ਦੇ ਜਿਹੜੇ ਪੱਤਰਕਾਰ ਨੇ ਔਰ ਨਾਮਵਰ ਸ਼ਖਸੀਅਤਾਂ ਨੇ, ਸੰਪਾਦਕ ਨੇ, ਚਾਹੇ ਉਹ ਪੰਜਾਬ 'ਚ ਨੇ, ਭਾਰਤ 'ਚ ਨੇ ਅਤੇ ਭਾਰਤ ਤੋਂ ਬਾਹਰ ਦਿਆਂ ਮੁਲਕਾਂ 'ਚ ਨੇ, ਅਤੇ ਪੰਜਾਬੀ ਮਾਂ ਬੋਲੀ ਪੰਜਾਬੀ ਪੱਤਰਕਾਰੀ ਲਈ ਕੰਮ ਕਰ ਰਹੇ ਨੇ ਇਸ ਵੇਲੇ, ਉਹਨਾਂ ਦੇ ਨਾਲ ਸਾਡੇ ਵਿਦਿਆਰਥੀ ਰੂਬਰੂ ਹੋਣ। ਅਤੇ ਉਸ ਤੋਂ ਵੀ ਜ਼ਰੂਰੀ ਜਿਹੜਾ ਹੈ ਕਿ ਇੱਕ ਇਹ ਜਿਹੜੇ ਕਾਨਫਰੰਸਾਂ ਹੁੰਦੀਆਂ ਨੇ ਇੱਕ ਆਪਣੇ ਆਪ 'ਚ ਵਿਸ਼ਲੇਸ਼ਣ ਹੋ ਜਾਂਦਾ, ਮੁਲਾਂਕਣ ਹੋ ਜਾਂਦਾ ਹੈ ਕਿ ਪੰਜਾਬੀ ਮੀਡੀਆ ਕਿੱਥੋਂ ਤੁਰਿਆ ਹੈ,
कित्थे इस वेले पहुंचया है ते किधर इन्हें जाना है, कित्थे सानू नत्थ पाउण दी लोड़ है, किहड़े पासे तोरन दी लोड़ है, किस तरह की खोज चाहीदी है ते खोज पत्रकारी इस नूं चाहीदी है, तां ही असीं अपनी पंजाबी पत्रकारी दा जिहड़ा म्यार है ओह बरकरार रखांगे, वधिया बना सकांगे। वर्ल्ड पंजाबी टैलीविजन रेडियो अकैडमी दे वल्लों तीसरी विश्व पंजाबी मीडिया कॉन्फ्रेंस असीं 15-16 जनवरी नूं दुआबा कॉलेज जलंधर दे विच करवा रहे हैं। अज उसका पहला दिन हैगा, उद्घाटनी समारोह दे विच जिहड़े एकेडमिक फील्ड दे लोक ने और मीडिया दे लोक ने उन्होंने बड़े जिहड़े विचार उच्च पद्धर दे विचार पेश कीते ने। उस तो बाद जिहड़ा दूसरा सैशन साडा चलिया हैगा उहदे च मीडिया नाल सीधे तौर पर जुड़े लोगों ने खोज पेपर पेश कीते ने और इस दा जिहड़ा मुख थीम हैगा इस बार कॉन्फ्रेंस दा वो असी रख्या जो कि पंजाबी मीडिया दे सरोकार, जानी कि पंजाबी मीडिया चाहे वह पंजाब दे विच हैगा ते चाहे प्रदेशां दे विच हैगा, उहदियां मुख तरजीहां की होणियां चाहीदियां ने, जिहड़े प्रवास दे मसले ने, पंजाब दीआं बुनियादी समस्यावां ने, उहनां नूं किस तरह पंजाबी मीडिया उभारदा है, पेश करदा है, लोगों सामने रखता हैगा, यह साडा मुख थीम हैगा, विचार वटांदरे का केंद्र बिंदु हैगा। और ये उपर सतनाम सिंह माणक होरां ने की नोट दिता हैगा और उन्होंने एक दिशा जिहड़ी है मैनूं लगता बन दिती हैगी, उन्होंने बड़े महत्वपूर्ण विचार साडे सामने रखे ने और उस दिशा दे विच जिहड़े वख वख विद्वान ने, वख वख मीडिया शख्सियतां ने, वो अपने विचार रख रही ने, खोज पेपर पेश कर रहे हैं।